जग सिंह वेब टीवी अज की टॉप स्टोरिया लैके हाजिर है जी। गुरु नगरी अमृतसर हुण पंजाब पुलिस के नाल नाल पैरा मिलटरी फोर्स नूं भी तैनात कर दिता जाएगा। पैरा मिलटरी फोर्स की तैनाती आउंदी 6 जून नूं साका नीला तारा की मनाई जा रही बरसी के चलदिआं कीता जा रहा है। इस संबंधी अमृतसर के पुलिस कमिश्नर अमर सिंह चाहल ने दस्सिआ कि शहर में अमन कानून की हालत नूं बहाल रखण लई पैरा मिलटरी फोर्स तैनात करन दा फैसला किया गया। उन्हां मुताबक CRPF तो अलावा ITBP दीआं कुल 7 कंपनियां पूरे शहर में तैनात कीतीआं जाणगीआं। पैरा मिलटरी फोर्स के जवान शहर के हर मुख मार्ग के चौंकों में तैनात किए जाएंगे। ये जवान पंजाब पुलिस के जवानों के अधिकारियों नाल शहर में दाखिल होने वाली गड्डियों पर नज़र रखेंगे, उन्हां दी चैकिंग भी करेंगे। 6 जून के दिहाड़े नूं मुख रखदिआं कई गर्म ख्याली जथेबंदियों के आगू वड्डी गिणती विच अकाल तख्त साहिब वल आ सकते हैं, जिस करके हर एक शख्स से नज़र रखने लई कई थाई CCTV कैमरे भी आए जाएंगे। उधर सिख जथेबंदी दल खालसा वालों 6 जून अमृतसर बंद का सदा दिता गया है, इसलिए उस दिन किसी नूं भी किसी तरह की परेशानी ना आवे, इसलिए जिले की सुरक्षा की जिम्मेवारी पैरा मिलटरी फोर्स नूं दिती जा रही है। पुलिस कमिश्नर का कहना है कि शहर में अमन कानून नूं बहाल रखा जाएगा, किसी नूं भी इस नूं भंग करन की इजाजत नहीं दिती जाएगी। जिवें जिवें 6 जून नेड़े आ रही है, पंजाब सरकार के साह सुक रहे हैं। सूत्रों मुताबक घल्लूघरा दिवस मौके 6 जून नूं श्री अकाल तख्त से मनाए जाने वाले अरदास दिवस दौरान टकराव के असर हैं। पंजाब सरकार ने श्रोमणी कमेटी इस बार कोई भी रिस्क नहीं लेना चाहती, इस करके अमृतसर नीम फौजी बलों दंपनियां तैनात कर दी गई हैं। श्रोमणी कमेटी भी अपने पद्धर से सुरक्षा प्रबंध कर रही है, इसलिए माहौल गरमा जा रहा है। 3 जून शाम को घल्लूघर मार्च कटिया जाएगा। इस तरह फेडरेशन पीर मोहम्मद 6 जून पंजाब सरकारी छुट्टी के ऐलान की मांग कर रही है, इसलिए बादल सरकार इम्तिहान की कड़ी है। काबले गौर है कि श्री हरिमंदर साहब से हुए फौजी हमले की याद में 6 जून श्री अकाल तख्त से अरदास दिवस करवाया जाएगा। इस मौके अकाल तख्त के जथेदार ज्ञानी गुरभजन सिंह कौम के नाम संदेश जारी करेंगे। दूजे पासे गर्म ख्याली जथेबंदियों वालों उन्हों का विरोध करने की योजना है। सरबत खालसा वालों थापे कार्यकारी जथेदार भाई ध्यान सिंह मांडवी कौम के नाम संदेश जारी करने का यतन करेंगे। यही हालत में टकराव हो सकता है। दूजे पासे सरकार ने ऑपरेशन ब्लू स्टार की बरसी संबंधी करवाए जा रहे शहीदी समागम मुख रखदिया गुरु नगरी अमृतसर पुलिस छावनी में तब्दील कर दिया है। पुलिस के अधिकारियों ते जवानों ने शहर के कई हिस्सों में फ्लैग मार्च किया। अमृतसर के ADC हरविंदर सिंह ने दसिया कि यह मार्च 6 जून मुख रखदिया किया जा रहा है, जो शहरी लोगों को यकीन दवाया जा सके वह बिल्कुल सुरक्षित हैं। 6 जून के बंद के सदे बारे पुलिस अधिकारियों का कहना है कि बंद का सदा कोई भी जथेबंदी दे सकती है, पर जबरदस्ती कोई भी दुकान बंद करवाने की इजाजत नहीं दी जाएगी। उन्होंने कहा कि 6 जून तक इस तरह फ्लैग मार्च किए जाएंगे, तो समय समय से स्पैशल नाकेबंदी करके तलाशी अभियान भी चलाया जाएगा। जेकर 6 जून कोई भी व्यक्ति कानून की उलंघना करता पाया जाता है उस नाल सख्ती नाल पेश आया जाएगा। पिछले दिन सिख प्रचारक अरणजीत सिंह ढंडरियांवाला ते हुए हमले तो बाद दमदमी टकसाल के मुखी बाबा हरनाम सिंह खालसा ते ढंडरियांवालियां विचाले शुरू हुई छपदी जंग नूं विराम लाउण लई श्रोमणी गुरद्वारा प्रबंधक कमेटी वालों एक अंतरंग मीटिंग की अहम बैठक बुलाई गई है। इस बैठक का मुख महत्व ताज़ा पंथक हालातों के विचार करके उन्हों का हल लभना ही है। हासिल जानकारी अनुसार होने वाली बैठक में दोहां धिरां नूं शांत करन ते इस विवाद नूं खत्म करन लई कुछ सांझियां पंथक शक्तियां दी कमेटी भी बनाई जा सकती है। यह कमेटी दोहां धिरां विच राबता कायम करके इस विवाद नूं खत्म करन दी कोशिश करेगी। सवाल उठ रहा है कि दोवें धिरां श्रोमणी कमेटी की गल मनणगियां, क्योंकि इस तों पहलां दोवें धिरां ने श्री अकाल तख्त साहिब दे जथेदार की अपील ठुकरा दी सी। श्रोमणी कमेटी के वधीक सकत्तर बलजीत सिंह बेदी ने दस्सिया कि बैठक में ढंडरियां दमदमी टकसाल के मुखी विचाले पैदा हुए विवाद को सुलझाने की कोशिश की जाएगी। उन्होंने कहा कि दोनों धिर वालों एक दूजे खिलाफ मीडिया में बयानबाजी की जा रही है, इस नाल पंथ में दुविधा पैदा हो रही है, जो समुचे पंथ लई दुख वाला विषय है। उन्होंने कहा कि इस मसले को लेकर श्रोमणी कमेटी के प्रधान जथेदार अवतार सिंह बहुत ही फिक्रमंद हैं, इसलिए उन्होंने वालों ये बैठक बुलाई गई है।
ਸ਼੍ਰੋਮਣੀ ਕਮੇਟੀ ਤੋਂ ਪਹਿਲਾਂ ਅਕਾਲ ਤਖਤ ਦੇ ਜਥੇਦਾਰ ਗਿਆਨੀ ਗੁਰਭਜਨ ਸਿੰਘ ਵੀ ਦੋਹਾਂ ਧਿਰਾਂ ਨੂੰ ਇੱਕ ਦੂਜੇ ਖਿਲਾਫ ਕੀਤੀ ਜਾ ਰਹੀ ਬਿਆਨਬਾਜ਼ੀ ਨੂੰ ਰੋਕਣ ਦੇ ਨਿਰਦੇਸ਼ ਦੇ ਚੁੱਕੇ ਹਨ। ਬਾਵਜੂਦ ਇਸ ਦੇ ਦੋਹਾਂ ਧਿਰਾਂ ਇੱਕ ਦੂਜੇ ਖਿਲਾਫ ਦੂਸ਼ਣਬਾਜ਼ੀ ਕਰ ਰਹੀਆਂ ਹਨ। ਜਥੇਦਾਰ ਵੱਲੋਂ ਦਿੱਤੇ ਨਿਰਦੇਸ਼ਾਂ ਤੋਂ ਬਾਅਦ ਦੋਹਾਂ ਧਿਰਾਂ ਨੂੰ ਸ਼ਾਂਤ ਨਾ ਹੁੰਦਿਆਂ ਦੇਖ ਹੁਣ ਸ਼੍ਰੋਮਣੀ ਕਮੇਟੀ ਨੇ ਇਸ ਵਿਵਾਦ ਦਾ ਹੱਲ ਲੱਭਣ ਦਾ ਫੈਸਲਾ ਕੀਤਾ ਹੈ। ਦੱਸਣਯੋਗ ਹੈ ਕਿ ਜਿੱਥੇ ਟੰਡਰੀਆਂ ਵਾਲਿਆਂ ਵੱਲੋਂ ਦਮਦਮੀ ਟਕਸਾਲ ਦੇ ਮੁਖੀ ਨੂੰ ਇਸ ਵਿਵਾਦ ਨੂੰ ਖਤਮ ਕਰਨ ਲਈ ਪਹਿਲ ਕਰਨ ਦੀ ਉਡੀਕ ਕੀਤੀ ਜਾ ਰਹੀ ਹੈ, ਉੱਥੇ ਹੀ ਹਰਨਾਮ ਸਿੰਘ ਖਾਲਸਾ ਇਹ ਕਹਿ ਚੁੱਕੇ ਹਨ ਕਿ ਮਾਫ਼ੀ ਮੈਨੂੰ ਨਹੀਂ ਸਗੋਂ ਟੰਡਰੀਆਂ ਵਾਲੇ ਨੂੰ ਮੰਗਣੀ ਚਾਹੀਦੀ ਹੈ। ਪੰਜਾਬ ਸਰਕਾਰ ਭਾਵੇਂ ਲੱਖ ਵਾਰ ਇਨਕਾਰ ਕਰੇ ਕਿ ਪੰਜਾਬ ਦਾ ਨੌਜਵਾਨ ਨਸ਼ੇ ਦੀ ਚਪੇਟ ਵਿੱਚ ਨਹੀਂ, ਪਰ ਹੁਣ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਪੁਲਿਸ ਭਰਤੀ ਵਿੱਚ ਨਸ਼ਾ ਲੈਣ ਵਾਲਿਆਂ ਨੂੰ ਦੂਰ ਰੱਖਣ ਲਈ ਡਰੱਗ ਅਡਿਕਸ਼ਨ ਟੈਸਟ ਕਰਵਾਇਆ ਜਾਵੇਗਾ। ਇਹ ਟੈਸਟ ਪੰਜਾਬ ਦਾ ਸਿਹਤ ਵਿਭਾਗ ਕਰੇਗਾ ਅਤੇ ਇਸ ਵਿੱਚ ਡਰੱਗ ਪੋਜ਼ਿਟਿਵ ਪਾਏ ਜਾਣ ਵਾਲਿਆਂ ਨੂੰ ਸਰਕਾਰ ਬਾਹਰ ਦਾ ਰਸਤਾ ਦਿਖਾਵੇਗੀ। ਇਹ ਟੈਸਟ ਮੁੰਡਿਆਂ ਅਤੇ ਕੁੜੀਆਂ ਦੋਵਾਂ ਲਈ ਹੀ ਜ਼ਰੂਰੀ ਹੈ। ਦੱਸਣਯੋਗ ਹੈ ਕਿ ਇਸ ਤੋਂ ਪਹਿਲਾਂ 2014 ਵਿੱਚ ਸੈਨਾ ਦੀ ਭਰਤੀ ਦੌਰਾਨ ਵੀ ਪਟਿਆਲਾ, ਜਲੰਧਰ, ਲੁਧਿਆਣਾ ਅਤੇ ਅੰਮ੍ਰਿਤਸਰ ਜ਼ੋਨ ਵਿੱਚ ਭਰਤੀ ਲਈ ਆਏ ਨੌਜਵਾਨਾਂ ਦਾ ਵੀ ਨਸ਼ਿਆਂ ਦਾ ਟੈਸਟ ਕੀਤਾ ਗਿਆ ਸੀ। ਹੁਣ ਪੰਜਾਬ ਸਰਕਾਰ ਨੇ ਵੀ ਬੀਤੇ ਮੰਗਲਵਾਰ ਨੂੰ ਪੁਲਿਸ ਭਰਤੀ ਲਈ ਦਿੱਤੇ ਇਸ਼ਤਿਹਾਰ ਵਿੱਚ ਡਰੱਗ ਟੈਸਟ ਕਰਵਾਉਣ ਦੀ ਸ਼ਰਤ ਰੱਖੀ ਹੈ। ਇਸ ਤੋਂ ਸਾਫ਼ ਜ਼ਾਹਰ ਹੋ ਰਿਹਾ ਹੈ ਕਿ ਪੰਜਾਬ ਸਰਕਾਰ ਨੂੰ ਭਰਤੀ ਵਿੱਚ ਵੀ ਨਸ਼ੇ ਦਾ ਖੌਫ ਨਜ਼ਰ ਆ ਰਿਹਾ ਹੈ। ਪੁਲਿਸ ਵਿੱਚ 7716 ਪਦਾਂ ਲਈ ਭਰਤੀ ਪ੍ਰਕਿਰਿਆ ਸ਼ੁਰੂ ਕੀਤੀ ਜਾ ਰਹੀ ਹੈ। ਇਸ ਵਿੱਚ 6252 ਮਰਦ ਅਤੇ 1164 ਔਰਤਾਂ ਹੋਣਗੀਆਂ। ਸਿਹਤ ਵਿਭਾਗ ਨੇ ਅੱਜ ਅੰਮ੍ਰਿਤਸਰ ਦੇ ਸੁੰਦਰ ਨਗਰ ਇਲਾਕੇ ਵਿੱਚ ਨਜਾਇਜ਼ ਤੌਰ 'ਤੇ ਚੱਲ ਰਹੀ ਤੰਬਾਕੂ ਫੈਕਟਰੀ 'ਤੇ ਛਾਪਾ ਮਾਰਿਆ, ਜਿੱਥੇ ਵੱਡੀ ਗਿਣਤੀ ਵਿੱਚ ਗੈਰ ਕਾਨੂੰਨੀ ਤਰੀਕੇ ਨਾਲ ਬਣਾਏ ਗਏ ਤੰਬਾਕੂ ਉਤਪਾਦ ਜ਼ਬਤ ਕੀਤੇ ਗਏ। ਇਹ ਛਾਪਾ CPS ਡਾਕਟਰ ਨਵਜੋਤ ਕੌਰ ਸਿੱਧੂ ਦੇ ਕਹਿਣ 'ਤੇ ਮਾਰਿਆ ਗਿਆ। ਦਰਅਸਲ ਤੰਬਾਕੂ ਵਿਰੋਧੀ ਦਿਵਸ 'ਤੇ ਠੀਕ ਇੱਕ ਦਿਨ ਬਾਅਦ ਹੀ ਪਵਿੱਤਰ ਸ਼ਹਿਰ ਅੰਮ੍ਰਿਤਸਰ ਵਿੱਚ ਤੰਬਾਕੂ 'ਤੇ ਲਾਈ ਗਈ ਪਾਬੰਦੀ ਹੋਣ ਦੇ ਸਰਕਾਰੀ ਦਾਅਵਿਆਂ ਦੀ ਪੋਲ ਖੁੱਲ੍ਹੀ ਹੈ। ਡਾਕਟਰ ਨਵਜੋਤ ਕੌਰ ਸਿੱਧੂ ਨੇ ਸਿਹਤ ਵਿਭਾਗ ਦੇ ਅਧਿਕਾਰੀਆਂ ਨੂੰ ਦੱਸਿਆ ਸੀ ਕਿ ਉਹਨਾਂ ਨੂੰ ਕਈ ਵਾਰ ਸੁੰਦਰ ਨਗਰ ਇਲਾਕੇ ਵਿੱਚ ਗੈਰ ਕਾਨੂੰਨੀ ਤਰੀਕੇ ਨਾਲ ਚੱਲ ਰਹੀ ਤੰਬਾਕੂ ਫੈਕਟਰੀ ਦੀਆਂ ਸ਼ਿਕਾਇਤਾਂ ਮਿਲੀਆਂ ਹਨ, ਜਿਸ ਕਰਕੇ ਉੱਥੇ ਰੇਡ ਕਰਨੀ ਚਾਹੀਦੀ ਹੈ। ਅੱਜ ਸਵੇਰੇ ਜ਼ਿਲ੍ਹਾ ਸਿਹਤ ਅਫਸਰ ਸ਼ਿਵਕਰਨ ਸਿੰਘ ਕਾਹਲੋਂ ਦੀ ਅਗਵਾਈ ਵਿੱਚ ਟੀਮ ਨੇ ਇਸ ਫੈਕਟਰੀ 'ਤੇ ਛਾਪਾ ਮਾਰਿਆ, ਜਿਸ ਮਗਰੋਂ ਫੈਕਟਰੀ ਵਿੱਚੋਂ ਕਈ ਗੈਰ ਕਾਨੂੰਨੀ ਤੰਬਾਕੂ ਉਤਪਾਦ ਬਰਾਮਦ ਕੀਤੇ ਗਏ। ਸਿਹਤ ਵਿਭਾਗ ਮੁਤਾਬਕ ਫੈਕਟਰੀ ਮਾਲਕ ਕੋਲ ਫੈਕਟਰੀ ਚਲਾਉਣ ਦਾ ਲਾਇਸੈਂਸ ਵੀ ਨਹੀਂ ਸੀ। ਵਿਭਾਗ ਦੀ ਟੀਮ ਵੱਲੋਂ ਸਾਰੇ ਬਰਾਮਦ ਕੀਤੇ ਗਏ ਤੰਬਾਕੂ ਉਤਪਾਦਾਂ ਨੂੰ ਸੀਲ ਕਰਕੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਜਿਵੇਂ ਜਿਵੇਂ ਪੰਜਾਬ ਵਿੱਚ 2017 ਦੀਆਂ ਚੋਣਾਂ ਆ ਰਹੀਆਂ ਹਨ, ਸ਼੍ਰੋਮਣੀ ਅਕਾਲੀ ਦਲ ਆਪਣੇ ਪਾਰਟੀ ਵਰਕਰਾਂ ਨੂੰ ਸਰਗਰਮ ਕਰਕੇ ਆਪਣੀ ਪਛਾਣ ਤਾਜ਼ਾ ਕਰਾਉਣ ਲਈ ਯੋਜਨਾ ਘੜ ਰਹੀ ਹੈ। ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਆਪਣੇ ਸਾਰੇ ਮੈਂਬਰਾਂ ਨੂੰ ਹਦਾਇਤ ਕੀਤੀ ਹੈ ਕਿ ਉਹ ਆਪਣੀ ਛਾਤੀ 'ਤੇ ਅਕਾਲੀ ਦਲ ਦਾ ਬੈਜ ਲਗਾਉਣ। ਸੁਖਬੀਰ ਬਾਦਲ ਨੇ ਸਖ਼ਤ ਹਦਾਇਤ ਕੀਤੀ ਹੈ, ਜੇਕਰ ਕੋਈ ਇਹ ਬੈਜ ਨਹੀਂ ਲਾਉਂਦਾ ਤਾਂ ਉਸਨੂੰ 5000 ਰੁਪਏ ਜੁਰਮਾਨਾ ਲਾਇਆ ਜਾਵੇਗਾ, ਭਾਵ ਉਸਦਾ ਚਲਾਨ ਕੱਟ ਦਿੱਤਾ ਜਾਵੇਗਾ। ਸੁਖਬੀਰ ਦੀਆਂ ਹਦਾਇਤਾਂ ਦਾ ਅਸਰ ਯੂਥ ਅਕਾਲੀ ਦਲ ਦੀ ਮੀਟਿੰਗ ਵਿੱਚ ਵੇਖਣ ਨੂੰ ਮਿਲਿਆ। ਮਾਲਵਾ ਜ਼ੋਨ ਦੇ ਪ੍ਰਧਾਨ ਤਰਸੇਮ ਸਿੰਘ ਭਿੰਡਰ ਦੀ ਪ੍ਰਧਾਨਗੀ ਹੇਠ ਹੋਈ ਮੀਟਿੰਗ ਵਿੱਚ ਸਾਰੇ ਮੈਂਬਰ ਬੈਚ ਲਾ ਕੇ ਆਏ ਸਨ। ਭਿੰਡਰ ਨੇ ਦੱਸਿਆ ਕਿ ਉਹ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੂੰ ਚੰਡੀਗੜ੍ਹ ਮਿਲਣ ਗਏ ਸਨ ਤਾਂ ਬੈਚ ਲਾਉਣਾ ਭੁੱਲ ਗਏ ਸਨ, ਇਸ ਲਈ ਉਹਨਾਂ ਨੂੰ ਜੁਰਮਾਨਾ ਭੁਗਤਣਾ ਪਿਆ। ਭਿੰਡਰ ਨੇ ਦੱਸਿਆ ਕਿ ਇਹ ਨਿਯਮ ਸਾਰੇ ਲੀਡਰਾਂ ਅਤੇ ਵਰਕਰਾਂ 'ਤੇ ਲਾਗੂ ਹੁੰਦਾ ਹੈ, ਇਸ ਲਈ ਕਈ ਸੀਨੀਅਰ ਲੀਡਰ ਵੀ ਜੁਰਮਾਨਾ ਕਰਵਾ ਚੁੱਕੇ ਹਨ। ਦਰਅਸਲ ਪਿਛਲੇ ਸਮੇਂ ਵਿੱਚ ਅਕਾਲੀ ਦਲ ਖਿਲਾਫ਼ ਉੱਠੀ ਆਵਾਜ਼ ਨੂੰ ਸ਼ਾਂਤ ਕਰਨ ਲਈ ਮੁੱਖ ਮੰਤਰੀ ਬਾਦਲ ਆਪਣੇ ਵਰਕਰਾਂ ਅਤੇ ਲੀਡਰਾਂ ਨੂੰ ਜਨਤਾ ਵਿੱਚ ਮੁੜ ਉਭਾਰਨਾ ਚਾਹੁੰਦੇ ਹਨ, ਇਸ ਲਈ ਨਵੇਂ ਨਵੇਂ ਢੰਗ ਤਰੀਕੇ ਕੱਢੇ ਜਾ ਰਹੇ ਹਨ। ਆਮ ਆਦਮੀ ਪਾਰਟੀ ਪੰਜਾਬ ਵਿੱਚ 2017 ਨੂੰ ਹੋਣ ਜਾ ਰਹੀਆਂ ਚੋਣਾਂ ਦੇ ਮੱਦੇਨਜ਼ਰ ਆਪਣੇ ਉਮੀਦਵਾਰਾਂ ਦੀ ਪਹਿਲੀ ਸੂਚੀ ਜੂਨ ਦੇ ਅੰਤ ਤੱਕ ਜਾਰੀ ਕਰਨ ਜਾ ਰਹੀ ਹੈ। ਇਹ ਸੂਚੀ ਤਕਰੀਬਨ ਤਿਆਰ ਹੈ, ਇਹ ਦਾਅਵਾ ਪਾਰਟੀ ਦੇ ਸੀਨੀਅਰ ਲੀਡਰ ਸੰਜੇ ਸਿੰਘ ਨੇ ਕੀਤਾ ਹੈ। ਉਹਨਾਂ ਕਿਹਾ ਕਿ ਪਾਰਟੀ ਨੇ ਮਿਸ਼ਨ 2017 ਲਈ ਪੂਰੀ ਤਿਆਰੀ ਕਰ ਲਈ ਹੈ। ਉਮੀਦਵਾਰਾਂ ਦੇ ਐਲਾਨ ਨਾਲ ਚੋਣ ਪਿੰਡ ਪੂਰੀ ਤਰ੍ਹਾਂ ਮਗ ਜਾਏਗਾ। ਇਸ ਮੌਕੇ ਸੰਜੇ ਸਿੰਘ ਨੇ ਕਿਹਾ ਕਿ ਸਾਂਸਦ ਧਰਮਵੀਰ ਗਾਂਧੀ ਅਤੇ ਹਰਿੰਦਰ ਸਿੰਘ ਖਾਲਸਾ ਅਜੇ ਵੀ ਪਾਰਟੀ ਦੇ ਮੈਂਬਰ ਹਨ, ਉਹਨਾਂ ਨੂੰ ਪਾਰਟੀ ਵਿਰੋਧੀ ਕਾਰਵਾਈਆਂ ਕਰਕੇ ਮੁਅੱਤਲ ਕੀਤਾ ਗਿਆ ਹੈ, ਇਸ ਕਰਕੇ ਉਹ ਪਾਰਟੀ ਵਿੱਚ ਸ਼ਾਮਲ ਨਹੀਂ ਹੋ ਸਕਦੇ। ਉਹਨਾਂ ਕਿਹਾ ਕਿ ਇਹ ਉਹਨਾਂ ਲਈ ਕਾਨੂੰਨੀ ਮੁਸ਼ਕਲ ਵੀ ਹੈ। ਦਰਅਸਲ ਗਾਂਧੀ ਅਤੇ ਖਾਲਸਾ ਦੇ ਸਵਰਾਜ ਪਾਰਟੀ ਵਿੱਚ ਜਾਣ ਦੀਆਂ ਅਫਵਾਹਾਂ ਚੱਲ ਰਹੀਆਂ ਹਨ। ਸੰਜੇ ਸਿੰਘ ਨੇ ਕਾਂਗਰਸ 'ਤੇ ਹਮਲਾ ਬੋਲਦਿਆਂ ਕਿਹਾ ਕਿ ਗਾਂਧੀ ਪਰਿਵਾਰ ਦਾ ਦਮਾਦ ਕਾਂਗਰਸ ਸਰਕਾਰ ਵੇਲੇ ਵੀ ਚਰਚਾ ਵਿੱਚ ਸੀ।
ਹੁਣ ਵੀ ਚਰਚਾ ਵਿੱਚ ਹੈ। ਉਹਨਾਂ ਕਿਹਾ ਕਿ ਮੋਦੀ ਸਰਕਾਰ ਨੇ ਵਾਰਰਾ ਮਾਮਲੇ ਦੀ ਜਾਂਚ ਦਾ ਦਾਅਵਾ ਕੀਤਾ ਸੀ ਪਰ ਅਜੇ ਤੱਕ ਕੁਝ ਨਹੀਂ ਹੋਇਆ। ਆਮ ਆਦਮੀ ਪਾਰਟੀ ਨੇ ਮੰਗ ਕੀਤੀ ਹੈ ਕਿ ਵਾਰਰਾ ਮਾਮਲੇ ਦੀ ਜਾਂਚ ਹੋਵੇ। ਆਮ ਆਦਮੀ ਪਾਰਟੀ ਤੋਂ ਬਾਗੀ ਹੋਏ ਧੜੇ ਨੇ ਸਵਰਾਜ ਪਾਰਟੀ ਬਣਾ ਲਈ ਹੈ। ਚਰਚਾ ਹੈ ਕਿ ਨਵੀਂ ਪਾਰਟੀ ਆਪ ਲਈ ਖਤਰੇ ਦੀ ਘੰਟੀ ਹੋਏਗੀ। ਇਸ ਪਾਰਟੀ ਦਾ ਅਜੇ ਪੰਜਾਬ ਵਿੱਚ ਕੋਈ ਜ਼ਿਆਦਾ ਆਧਾਰ ਨਹੀਂ ਪਰ ਚਰਚਾ ਹੈ ਕਿ ਇਹ ਆਪ ਨੂੰ ਨੁਕਸਾਨ ਜ਼ਰੂਰ ਪਹੁੰਚਾਏਗੀ। ਆਪ ਅੰਦਰ ਇਸ ਵੇਲੇ ਕੁਝ ਲੋਕ ਹਨ ਜੋ ਪਾਰਟੀ ਦੀਆਂ ਨੀਤੀਆਂ ਤੋਂ ਖੁਸ਼ ਨਹੀਂ ਹਨ। ਮੰਨਿਆ ਜਾ ਰਿਹਾ ਹੈ ਕਿ ਇਹ ਲੋਕ ਸਵਰਾਜ ਪਾਰਟੀ ਵੱਲ ਖਿਸਕ ਸਕਦੇ ਹਨ। ਇਸ ਬਾਰੇ ਆਪ ਦੇ ਪੰਜਾਬ ਕਨਵੀਨਰ ਸੁੱਚਾ ਸਿੰਘ ਛੋਟੇਪੁਰ ਦਾ ਕਹਿਣਾ ਹੈ ਕਿ ਸਵਰਾਜ ਪਾਰਟੀ ਦਾ ਉਹਨਾਂ ਨੂੰ ਕੋਈ ਖਤਰਾ ਨਹੀਂ। ਉਹਨਾਂ ਅਨੁਸਾਰ ਇਸ ਪਾਰਟੀ ਦਾ ਪੰਜਾਬ ਵਿੱਚ ਕੋਈ ਵਜੂਦ ਨਹੀਂ। ਇਹ ਤਾਂ ਬਣ ਤੋਂ ਪਹਿਲਾਂ ਹੀ ਵੰਡੀ ਗਈ ਹੈ। ਇਸ ਲਈ ਪੰਜਾਬ ਦੇ ਲੋਕ ਇਹਨਾਂ ਨੂੰ ਮੂੰਹ ਨਹੀਂ ਲਾਉਣਗੇ। ਸਿਆਸੀ ਮਾਹਰਾਂ ਦਾ ਕਹਿਣਾ ਹੈ ਕਿ ਬੇਸ਼ੱਕ ਆਪ ਦੇ ਦਾਅਵੇ ਵਿੱਚ ਦਮ ਹੈ ਪਰ ਨਵੀਂ ਪਾਰਟੀ ਆਪ ਦੇ ਨਾਰਾਜ਼ ਖੇਮੇ ਨੂੰ ਆਪਣੇ ਵੱਲ ਖਿੱਚੇਗੀ। ਇਸ ਨਾਲ ਸੱਤਾ ਵਿਰੋਧੀ ਵੋਟ ਇੱਕ ਥਾਂ ਹੋਰ ਵੰਡੀ ਜਾਏਗੀ। ਇਸ ਨਾਲ ਰਵਾਇਤੀ ਪਾਰਟੀਆਂ ਨੂੰ ਲਾਹਾ ਮਿਲ ਸਕਦਾ ਹੈ। ਇਸ ਤੋਂ ਇਲਾਵਾ ਸਵਰਾਜ ਪਾਰਟੀ ਦੇ ਲੀਡਰ ਆਪ ਦੇ ਮੋਢੀਆਂ ਵਿੱਚੋਂ ਹਨ। ਉਹਨਾਂ ਵੱਲੋਂ ਆਪ ਦੀਆਂ ਨੀਤੀਆਂ ਵਿਰੋਧ ਵੋਟਰਾਂ ਨੂੰ ਦੁਜਿੱਤੀ ਵਿੱਚ ਪਾਏਗਾ। ਇਸ ਤਰ੍ਹਾਂ ਆਪ ਨੂੰ ਦੋਹਰਾ ਨੁਕਸਾਨ ਹੋ ਸਕਦਾ ਹੈ। ਦੂਜੇ ਪਾਸੇ ਸੱਤਾਧਾਰੀ ਅਕਾਲੀ BJP ਇਸ ਨੂੰ ਸ਼ੁਭ ਸ਼ਗਨ ਸਮਝ ਰਹੀ ਹੈ। ਸੂਤਰਾਂ ਮੁਤਾਬਕ ਸੱਤਾਧਾਰ ਦਾ ਮੰਨਣਾ ਹੈ ਜਿੰਨੀਆਂ ਪਾਰਟੀਆਂ ਮੈਦਾਨ 'ਚ ਆਉਣੀਆਂ ਉਹਨਾਂ ਨੂੰ ਹੀ ਫਾਇਦਾ ਮਿਲੇਗਾ। ਦੂਜੇ ਪਾਸੇ ਜੋਗਿੰਦਰ ਯਾਦਵ ਦੇ ਸਵਰਾਜ ਅਭਿਆਨ ਦੇ ਪੰਜਾਬ ਯੂਨਿਟ ਨੂੰ ਪਾਰਟੀ ਬਣਦਿਆਂ ਹੀ ਵੱਡਾ ਝਟਕਾ ਲੱਗਿਆ ਹੈ। ਸਵਰਾਜ ਪਾਰਟੀ ਦੇ ਪੰਜਾਬ ਪ੍ਰਧਾਨ ਪ੍ਰੋਫੈਸਰ ਮਨਜੀਤ ਸਿੰਘ ਨੇ ਡਾਕਟਰ ਧਰਮਵੀਰ ਗਾਂਧੀ ਅਤੇ ਹਰਿੰਦਰ ਸਿੰਘ ਖਾਲਸਾ ਦਾ ਉਹਨਾਂ ਦੇ ਨਾਲ ਹੋਣ ਦਾ ਦਾਅਵਾ ਕੀਤਾ ਸੀ ਪਰ ਹੁਣ ਖਾਲਸਾ ਨੇ ਸਪਸ਼ਟ ਕੀਤਾ ਹੈ ਕਿ ਉਹਨਾਂ ਨੇ ਸਵਰਾਜ ਪਾਰਟੀ ਦਾ ਸਮਰਥਨ ਦੇਣ ਬਾਰੇ ਕੋਈ ਗੱਲ ਨਹੀਂ ਕੀਤੀ। ਖਾਲਸਾ ਨੇ ਕਿਹਾ ਕਿ ਕਨਵੈਨਸ਼ਨ ਬਾਰੇ ਉਹਨਾਂ ਨੇ ਇੱਕ ਪੱਤਰ 'ਤੇ ਹਸਤਾਖਰ ਕੀਤੇ ਸਨ ਪਰ ਉਸ ਵਿੱਚ ਕਿਤੇ ਵੀ ਨਵੀਂ ਪਾਰਟੀ ਬਣਾਉਣ 'ਤੇ ਉਹਦਾ ਸਮਰਥਨ ਕਰਨ ਦੀ ਗੱਲ ਦਾ ਜ਼ਿਕਰ ਨਹੀਂ ਸੀ। ਐਤਵਾਰ ਨੂੰ ਸਵਰਾਜ ਪਾਰਟੀ ਬਣਾਉਣ ਬਾਰੇ ਐਲਾਨ ਕੀਤਾ ਗਿਆ ਸੀ ਪਰ ਸਵਰਾਜ ਅਭਿਆਨ ਦੇ ਕੇਂਦਰੀ ਬੁਲਾਰੇ ਅਨੁਪਮ ਦਾ ਕਹਿਣਾ ਹੈ ਕਿ ਸਵਰਾਜ ਪਾਰਟੀ ਬਣਾਉਣ ਦਾ ਫੈਸਲਾ ਪਾਰਟੀ ਦੀ ਨੀਤੀ ਦੇ ਆਧਾਰ 'ਤੇ ਨਹੀਂ ਲਿਆ ਗਿਆ। ਦਾ ਕਹਿਣਾ ਹੈ ਕਿ ਸਵਰਾਜ ਅਭਿਆਨ ਬਣਾਉਣ ਦਾ ਮਕਸਦ ਰਾਜਨੀਤੀ ਦਾ ਇੱਕ ਵਿਕਲਪ ਬਣਾਉਣਾ ਦਾ ਸੀ। ਇਸ ਲਈ ਸਵਰਾਜ ਲਹਿਰ ਨੂੰ ਪਾਰਟੀ ਨਾ ਬਣਾਉਣ ਦਾ ਫੈਸਲਾ ਕੀਤਾ ਗਿਆ ਸੀ ਕਿਉਂਕਿ ਹੁਣ ਪੰਜਾਬ ਵਿੱਚ ਸਵਰਾਜ ਲਹਿਰ ਦੀ ਨੀਤੀਆਂ ਵੱਲ ਧਿਆਨ ਨਹੀਂ ਦਿੱਤਾ ਗਿਆ। ਇਸ ਲਈ ਉਹਨਾਂ 'ਤੇ ਜ਼ਬਰਦਸਤੀ ਪਾਰਟੀ ਦੀਆਂ ਨੀਤੀਆਂ ਲਾਗੂ ਨਹੀਂ ਕੀਤੀਆਂ ਜਾਣਗੀਆਂ। ਕਾਂਗਰਸ ਨੇ ਅਕਾਲੀ ਦਲ ਨੂੰ ਅੱਜ ਵੱਡਾ ਝਟਕਾ ਦਿੱਤਾ। ਪੰਜਾਬ ਕਾਂਗਰਸ ਦੇ ਪ੍ਰਧਾਨ ਕੈਪਟਨ ਅਮਰਿੰਦਰ ਸਿੰਘ ਦੀ ਹਾਜ਼ਰੀ ਵਿੱਚ ਫਿਰੋਜ਼ਪੁਰ ਜ਼ਿਲ੍ਹੇ ਦੇ 60 ਪਿੰਡਾਂ ਦੇ ਅਕਾਲੀ ਸਰਪੰਚ ਕਾਂਗਰਸ ਵਿੱਚ ਸ਼ਾਮਲ ਹੋ ਗਏ। ਕੈਪਟਨ ਨੇ ਇਨ੍ਹਾਂ ਸਰਪੰਚਾਂ ਦਾ ਪਾਰਟੀ ਵਿੱਚ ਸਵਾਗਤ ਕਰਦਿਆਂ ਕਿਹਾ ਕਿ ਇਹ ਤਾਂ ਸ਼ੁਰੂਆਤ ਹੈ, ਆਉਣ ਵਾਲੇ ਸਮੇਂ ਵਿੱਚ ਹੋਰ ਵੱਡੇ ਲੀਡਰ ਕਾਂਗਰਸ ਵਿੱਚ ਸ਼ਾਮਲ ਹੋਣਗੇ। ਇਸ ਦੇ ਨਾਲ ਹੀ ਕੈਪਟਨ ਨੇ ਅਕਾਲੀ BJP ਸਰਕਾਰ ਨੂੰ ਘੇਰਨ ਦੀ ਰਣਨੀਤੀ ਲਿਖੀ ਹੈ। ਉਹ ਅਗਲੇ ਦਿਨ ਹੀ ਕਿਸਾਨੀ ਮੁੱਦਿਆਂ ਨੂੰ ਲੈ ਕੇ ਮੈਦਾਨ ਵਿੱਚ ਨਿਤਰਨਗੇ। ਕੈਪਟਨ ਨੇ ਮੰਗ ਕੀਤੀ ਹੈ ਕਿ ਸਿੱਖ ਪ੍ਰਚਾਰਕ ਰਣਜੀਤ ਸਿੰਘ ਢੱਡਰੀਆਂਵਾਲੇ ਦੇ ਹੋਏ ਹਮਲੇ ਦੀ CBI ਜਾਂਚ ਕਰਵਾਈ ਜਾਵੇ। ਅੱਜ ਚੰਡੀਗੜ੍ਹ 'ਚ ਪ੍ਰੈਸ ਕਾਨਫਰੰਸ ਕਰਕੇ ਕੈਪਟਨ ਨੇ ਐਲਾਨ ਕੀਤਾ ਕਿ 8 ਜੂਨ ਨੂੰ ਕਣਕ ਅਤੇ ਗੰਨੇ ਦੀ ਅਦਾਇਗੀ ਨਾ ਹੋਣ ਕਰਕੇ ਖਿਲਾਫ਼ ਸੰਘਰਸ਼ ਵਿੱਢਿਆ ਜਾਏਗਾ। ਉਹਨਾਂ ਇਲਜ਼ਾਮ ਲਾਇਆ ਕਿ ਮੁੱਖ ਮੰਤਰੀ ਬਾਦਲ ਦਾ ਨੇੜਲਾ ਦਿਆਲ ਸਿੰਘ ਕੋਲਿਆਂਵਾਲੀ ਨੌਕਰੀ ਘੁਟਾਲੇ ਵਿੱਚ ਸ਼ਾਮਲ ਹੈ ਅਤੇ ਕਿਹਾ ਕਿ ਕੋਲਿਆਂਵਾਲਾ ਬਾਦਲ ਪਰਿਵਾਰ ਲਈ ਪੈਸੇ ਇਕੱਠੇ ਕਰਦਾ ਹੈ। ਕੈਪਟਨ ਨੇ ਐਲਾਨ ਕੀਤਾ ਕਿ 18 ਜੂਨ ਨੂੰ ਕਾਂਗਰਸ ਪਾਰਟੀ ਲੰਬੀ ਵਿੱਚ ਕੋਲਿਆਂਵਾਲੀ ਦੀ ਗ੍ਰਿਫਤਾਰੀ ਨੂੰ ਲੈ ਕੇ ਧਰਨਾ ਦੇਵੇਗੀ। ਇਸ ਤੋਂ ਇਲਾਵਾ 13 ਜੂਨ ਨੂੰ ਅਮਨ ਕਾਨੂੰਨ ਦੇ ਵਿਗੜੇ ਹਾਲਾਤਾਂ ਨੂੰ ਲੈ ਕੇ ਜਲੰਧਰ ਵਿੱਚ ਰੋਸ ਪ੍ਰਦਰਸ਼ਨ ਕੀਤਾ ਜਾਏਗਾ। ਕੈਪਟਨ ਨੇ ਕਿਹਾ ਕਿ ਜਾਟ ਰਾਖਵਾਂ ਕਰਨ ਦਾ ਮੁੱਦਾ ਉਠਾਇਆ ਜਾਵੇਗਾ ਅਤੇ ਉਹਨਾਂ ਕਿਹਾ ਕਿ ਗਰੀਬ ਜੱਟਾਂ ਨੂੰ ਰਾਖਵਾਂ ਕਰਨ ਮਿਲਣਾ ਚਾਹੀਦਾ ਹੈ। ਕੈਪਟਨ ਨੇ ਇਲਜ਼ਾਮ ਲਾਇਆ ਕਿ ਬਾਦਲ ਸਰਕਾਰ ਜੱਟਾਂ ਲਈ ਕੁਝ ਨਹੀਂ ਕਰ ਰਹੀ। ਉਧਰ ਕਿਹਾ ਕਿ ਆਮ ਆਦਮੀ ਪਾਰਟੀ ਦਾ ਹੋਊਗਾ ਮੀਡੀਆ ਨੇ ਖੜਾ ਕੀਤਾ ਹੋਇਆ ਹੈ ਜਦਕਿ ਅਸਲ ਵਿੱਚ ਲੋਕਾਂ ਨੇ ਕਾਂਗਰਸ ਦੀ ਸਰਕਾਰ ਬਣਾਉਣ ਦਾ ਮਨ ਬਣਾ ਲਿਆ ਹੈ। ਇਹਦੇ ਨਾਲ ਹੀ ਕਿਹਾ ਕਿ ਅਸਲ ਵਿੱਚ ਆਮ ਆਦਮੀ ਪਾਰਟੀ ਚੋਣਾਂ ਵਿੱਚ ਸਿੱਧੇ ਤੌਰ 'ਤੇ ਅਕਾਲੀਆਂ ਨੂੰ ਫਾਇਦਾ ਕਰੇਗੀ। ਪੰਜਾਬ ਵਿੱਚ ਆਮ ਆਦਮੀ ਪਾਰਟੀ ਅਕਾਲੀਆਂ ਲਈ PP ਦੀ ਤਰ੍ਹਾਂ ਮਦਦਗਾਰ ਬਣ ਕੇ ਇਹਨਾਂ ਨੂੰ ਫਾਇਦਾ ਪਹੁੰਚਾਏਗੀ ਪਰ ਅਸੀਂ ਆਪਣੇ ਵੱਲੋਂ ਕਿਸੇ ਤਰ੍ਹਾਂ ਦੀ ਢਿੱਲ ਨਹੀਂ ਛੱਡਾਂਗੇ। ਆਡੀਓ ਜੰਗਲ।